ਉਹ ਕਹਿੰਦੇ ਵੀ ਇਹਨੂੰ ਚੱਕ ਕੇ ਲੈ ਜਾ ਰਹੇ ਸੀ ਤੇ ਚੱਕਣਾ ਹੁੰਦਾ ਸੀ ਧਾਇਆ ਹੋਵੇ ਬੰਦਾ ਚੱਕਣਾ ਤੇ ਭਾਵੇਂ ਜੈਡ ਪਲੱਸ ਸਿਕਿਉਰਿਟੀ ਹੀ ਲੈ ਹੀ ਜਾਣਾ ਪਰ ਨਹੀਂ ਉਹਨੂੰ ਸਮਝਾਉਣਾ ਸੀ ਸਮਝਾਉਣ ਦਾ ਤਰੀਕਾ ਸਾਡੇ ਕੋਲ ਇਹੀ ਸੀ ਉਹਨੂੰ ਸਮਝਾਇਆ ਜਾਂਦਾ ਵਾ ਤੇ ਹੁਣ ਹਟ ਜੂਗਾ ਬਾਈ ਅਮਰਪਾਲ ਜੀ ਮੈਂ ਪ੍ਰੋਡਿਊਸਰ ਕੁੱਟਿਆ ਥੱਲੇ ਕਮੈਂਟ ਆਊਗਾ ਬਾਦਲ ਨੇ ਜੀ ਬੇਅਦਬੀ ਕਰਾਈ ਸੀ ਉਹਦੇ ਨਾਲ ਲੈ ਨਹੀਂ ਗਏ ਕੈਪਟਨ ਨੇ ਸੌਂਹ ਖਾਧੀ ਉਹਦੇ ਨਾਲ ਨਹੀਂ ਗਏ ਇਹਨੇ ਗਲਤ ਬਿਆਨ ਦਿੱਤਾ ਗੁਰਦਾਸ ਮਾਨ ਨੇ ਉਹਦੇ ਨਾਲ ਨਹੀਂ ਗਿਆ ਸੂਰੀ ਹੁਣ ਨਾਲ ਨਹੀਂ ਗਿਆ ਤੁਸੀਂ ਮੈਨੂੰ ਇਹ ਦੱਸੋ ਇਹ ਪੰਜੇ ਕੰਮ ਮੇਰੇ ਕੱਲੇ ਦੇ ਅੜੇ ਬਹੁਤ ਤੋੜੇ ਇੱਥੇ ਦਰਬਾਰ ਸਾਹਿਬ ਗਿੱਧੇ ਭੰਗੜੇ ਦੇ ਕੀ ਇਹ ਸਾਰੇ ਸਿੱਖਾਂ ਨੂੰ ਨਹੀਂ ਸੀ ਦਿੰਦੇ ਇਹ ਜਿਹੜਾ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਆ ਇਹ ਮੇਰਾ ਕੱਲੇ ਦਾ ਨਹੀਂ ਨਾ ਅਸੀਂ ਉਸ ਚੀਜ਼ ਲਈ ਵੀ ਕੁੱਟ ਖਾਧੀ ਇਸ ਚੀਜ਼ ਲਈ ਵੀ ਦਸਾਂ ਸਿੰਘਾਂ ਦੇ ਪਰਚੇ ਕਰਾਏ ਦੋ ਗੱਡੀਆਂ ਜ਼ਬਤ ਹੋ ਗਈਆਂ ਸਾਡੀਆਂ ਤੇ ਕਾਹਦੇ ਲਈ ਬਾਈ ਜੀ ਮੈਂ ਆਪਦੇ ਘਰੇ ਰਵਾਂ ਆਪਦੇ ਬਾਪੂ ਨਾਲ ਕੰਮ ਕਰਾਵਾਂ ਘਰੇ ਜੀਵਨ ਜਾਵਾਂ ਤੁਹਾਡੇ ਵਾਂਗੂ ਮਿਹਨਤ ਕਰਾਂ ਤੇ ਫਿਰ ਇਹ ਕੰਮ ਤਾਂ ਵੱਧ ਜਾਣੇ ਕੌਣ ਰੋਕੂ ਬਾਈ ਜੀ ਇਲਜ਼ਾਮ ਲਾਉਣੇ ਗਲਤ ਹੁੰਦੇ ਆ ਵੀ ਤੁਸੀਂ ਉਹ ਨਹੀਂ ਰੋਕਦੇ ਉਹ ਨਹੀਂ ਰੋਕਦੇ ਹਰੇਕ ਬੰਦੇ ਨੂੰ ਚਾਹੀਦਾ ਨਕੋਦਰ ਵਾਲਿਆਂ ਨੂੰ ਚਾਹੀਦਾ ਨਹੀਂ ਬਾਈ ਉਹਦੇ ਨਾਲ ਨਿਬੜ ਲੈਣ ਜੇ ਸੂਰੀ ਇੱਥੋਂ ਤਾਂ ਅੰਮ੍ਰਿਤਸਰ ਵਾਲੇ ਵੇਖ ਲੈਣ ਤੇ ਜੇ ਮੋਗੇ 'ਚ ਕੋਈ ਉੱਠੂਗਾ ਤੇ ਮੈਂ ਬੈਠਾ ਮੈਨੂੰ ਦੇਖੋ ਲੈ ਵੀ ਮੋਗੇ 'ਚ ਕੋਈ ਉੱਠ ਖੜਿਆ ਤੂੰ ਬੋਲਦਾ ਨਹੀਂ ਜੇ ਅਸੀਂ ਮੋਗੇ 'ਚ ਉੱਠ ਕੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੰਮ ਕੱਢ ਸਕਦੇ ਹਾਂ ਮੋਗੇ 'ਚ ਉੱਠ ਕੇ ਬਰਨਾਲੇ ਏਰੀਏ 'ਚ ਕੰਮ ਕੱਢ ਸਕਦੇ ਤੁਹਾਡੇ ਤੋਂ ਤਾਂ ਆਪਦਾ ਏਰੀਆ ਨਹੀਂ ਸੰਭਲਦਾ ਕੀ ਸਿੱਖ ਹੋਰ ਕਿਸੇ ਜ਼ਿਲ੍ਹਿਆਂ 'ਚ ਨਹੀਂ ਰਹਿੰਦੇ